ਤੇ ਅੰਮ੍ਰਿਤਸਰ ਵਿੱਚ ਇੱਕ ਸੰਸਥਾ ਵੱਲੋਂ ਚਲਾਈ ਗਈ ਵੌਇਸ ਆਫ ਤੰਬਾਕੂ ਵਿਕਟਿਮਸ ਨਾਂ ਦੀ ਇੱਕ ਮੁਹਿੰਮ ਤਹਿਤ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਕਰ ਸੰਸਥਾ ਦੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਨਸ਼ੇ ਦੇ ਖਿਲਾਫ ਜਾਗਰੂਕ ਹੋਣ ਦੀ ਅਪੀਲ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਸੰਸਥਾ ਦੇ ਮੁਖੀ ਨੇ ਦੱਸਿਆ ਕਿ ਤੰਬਾਕੂ ਸਾਡੀ ਪੀੜ੍ਹੀ ਨੂੰ ਬਰਬਾਦ ਕਰ ਰਿਹਾ ਅਤੇ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਸ਼ਹਿਰ ਵਿੱਚ 80% ਤੋਂ ਜ਼ਿਆਦਾ ਤੰਬਾਕੂ ਵੇਚਣ ਵਾਲੀਆਂ ਜਗ੍ਹਾਵਾਂ ਤੇ ਕੋਈ ਚੇਤਾਵਨੀ ਨਹੀਂ ਲਿਖੀ ਜਾਂਦੀ ਅਤੇ ਸਕੂਲਾਂ ਦੇ ਬਾਹਰ ਵੀ ਸ਼ਰੇਆਮ ਇਸ ਨੂੰ ਵੇਚਿਆ ਜਾ ਰਿਹਾ। ਉਹਨਾਂ ਦੱਸਿਆ ਕਿ ਪਿਛਲੇ 2 ਸਾਲਾਂ ਦੌਰਾਨ ਉਹ ਪੰਜਾਬ ਸਰਕਾਰ ਦੇ ਕਈ ਵੱਡੇ ਨੇਤਾਵਾਂ ਨੂੰ ਮਿਲ ਚੁੱਕੇ ਨੇ, ਪਰ ਤੰਬਾਕੂ ਨੂੰ ਰੋਕਣ ਲਈ ਬਣੇ ਕਾਨੂੰਨਾਂ ਨੂੰ ਲਾਗੂ ਕਰਵਾਉਣ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਸਰਕਾਰ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਇਸ ਲਈ ਉਹ ਦੇਸ਼ ਦੀ ਜਨਤਾ ਨੂੰ ਅਪੀਲ ਕਰਦੇ ਨੇ ਕਿ ਤੰਬਾਕੂ ਨੂੰ ਰੋਕਣ ਲਈ ਉਹ ਅੱਗੇ ਆਉਣ। ਅੱਗੇ ਗੱਲ ਕਰਦਿਆਂ ਸੰਸਥਾ ਮੁਖੀ ਨੇ ਆਖਿਆ ਕਿ ਜਦੋਂ ਤੱਕ ਸਰਕਾਰ ਇਸ ਵੱਲ ਸੁਚੇਤ ਨਹੀਂ ਹੁੰਦੀ, ਉਹਨਾਂ ਦੀ ਮੁਹਿੰਮ ਇਸ ਤਰ੍ਹਾਂ ਹੀ ਚਾਲੂ ਰਹੇਗੀ। ਮੈਂ ਡਾਕਟਰ ਪ੍ਰਹਿਲਾਦ ਦੁੱਗਲ ਹਾਂ, ਮੇਰੇ ਨਾਲ ਗੁਰਭੇਜ ਸਿੰਘ ਜੀ ਹਨ। ਅਸੀਂ ਵੌਇਸ ਆਫ ਟਬੈਕੋ ਵਿਕਟਿਮ, ਜਿਹੜੀ ਤੰਬਾਕੂ ਦੇ ਵਿਰੁੱਧ ਇੱਕ ਮੁਹਿੰਮ ਹੈ, ਉਸ ਦੇ ਵੱਲੋਂ ਅੱਜ ਵਰਲਡ ਨੋ ਟਬੈਕੋ ਡੇ ਤੋਂ ਪਹਿਲੇ ਦਿਨ ਸਰਕਾਰ ਨੂੰ ਤੰਬਾਕੂ ਦੇ ਲਈ ਸੁਚੇਤ ਕਰਨ ਆਏ ਹਾਂ ਕਿ ਤੰਬਾਕੂ ਜਿਹੜਾ ਹੈ ਉਹ ਸਾਡੀ ਇਸ ਪੀੜ੍ਹੀ ਨੂੰ ਔਰ ਆਉਣ ਵਾਲੀ ਪੀੜ੍ਹੀ ਨੂੰ ਖਾਈ ਜਾ ਰਿਹਾ ਹੈ, ਪਰ ਸਾਡੀ ਜਿਹੜੀ ਸਰਕਾਰ ਹੈ ਉਹ ਇਸ ਤੋਂ ਬਿਲਕੁਲ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਆਪਣੀ ਵਿਧਾਨ ਸਭਾ ਦੇ ਸਪੀਕਰ, ਆਪਣੇ ਐਜੂਕੇਸ਼ਨ ਮਿਨਿਸਟਰ, ਆਪਣੇ ਹੈਲਥ ਮਿਨਿਸਟਰ, ਅਸੀਂ ਸਾਰਿਆਂ ਦੇ ਅੱਗੇ ਗੁਹਾਰ ਲਗਾਈ, ਈਵਨ ਕਿ ਲੀਡਰ ਆਫ ਓਪੋਜੀਸ਼ਨ ਨੂੰ ਵੀ ਅਸੀਂ ਮਿਲੇ, ਪਰ ਕਿਸੇ ਵੀ ਤਰੀਕੇ ਨਾਲ ਜਿਹੜੇ ਤੰਬਾਕੂ ਨੂੰ ਰੋਕਣ ਵਾਲੇ ਕਾਨੂੰਨ ਹਨ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਸ਼ਹਿਰ ਦੇ ਵਿੱਚ 80% ਤੋਂ ਵੱਧ ਖੋਖਿਆਂ ਦੇ ਬਾਹਰ ਕੋਈ ਵਾਰਨਿੰਗ ਨਹੀਂ ਹੈ, 50% ਤੋਂ ਵੱਧ ਸਕੂਲਾਂ ਦੇ ਬਾਹਰ ਕੋਈ ਵਾਰਨਿੰਗ ਨਹੀਂ ਹੈ, 50% ਤੋਂ ਵੱਧ ਸਕੂਲਾਂ ਦੇ ਬਾਹਰ ਤੰਬਾਕੂ ਖੁੱਲ੍ਹੇ ਆਮ ਵਿਕ ਰਿਹਾ ਹੈ ਔਰ ਸਾਡੇ ਬੱਚੇ ਉਸਦਾ ਸ਼ਿਕਾਰ ਹੋ ਰਹੇ ਹਨ। ਤੰਬਾਕੂ ਜਿਹੜਾ ਹੈ ਉਹ ਕੈਂਸਰ, ਦਿਲ ਦੀ ਬਿਮਾਰੀ, ਸਾਹ ਦੀ ਬਿਮਾਰੀ, ਇਹਨਾਂ ਸਾਰਿਆਂ ਦਾ ਕਾਰਨ ਬਣਦਾ ਹੈ ਔਰ ਜੇ ਸਾਡੀ ਸਰਕਾਰ ਸਮੇਂ ਰਹਿੰਦੇ ਨਹੀਂ ਸੁਚੇਤ ਹੁੰਦੀ ਹੈ ਤਾਂ ਪੰਜਾਬ ਰਾਜ ਦੇ ਵਿੱਚ ਆਲਰੇਡੀ ਪਿਛਲੇ ਡਾਟੇ ਦੇ ਮੁਕਾਬਲੇ ਹੋਣ ਵਾਲੇ ਡਾਟੇ ਦੇ ਵਿੱਚ ਤੰਬਾਕੂ ਦੇ ਜਿਹੜੇ ਸ਼ਿਕਾਰ ਲੋਕ ਹਨ ਉਹ ਵੱਧ ਰਹੇ ਹਨ ਔਰ ਆਉਣ ਵਾਲੀ ਪੀੜ੍ਹੀ ਸਾਡੀ ਬਿਲਕੁਲ ਤੰਬਾਕੂ ਨਾਲ ਬਰਬਾਦ ਹੋ ਜਾਏਗੀ ਔਰ ਸਾਡੀ ਸਰਕਾਰ ਨੂੰ ਸੁਚੇਤ ਹੋਣ ਦੀ ਲੋੜ ਹੈ। ਔਰ ਮੈਂ ਆਮ ਜਨਤਾ ਨੂੰ ਮੀਡੀਆ ਦੇ ਥਰੂ ਅਪੀਲ ਕਰਦਾ ਹਾਂ ਕਿ ਆਓ ਸਾਰੇ ਰਲ ਮਿਲ ਕੇ ਇਸ ਮਹਾਂਮਾਰੀ ਤੋਂ ਬਚੇ। ਤੇ 19 ਮਈ ਦੀ ਰਾਤ ਨੂੰ ਇੱਥੋਂ ਦੀ GTB ਮਾਰਕੀਟ ਵਿੱਚ ਬਾਰ ਐਸੋਸੀਏਸ਼ਨ ਖੰਨਾ ਦੇ ਸਾਬਕਾ ਪ੍ਰਧਾਨ ਐਡਵੋਕੇਟ ਮਨੀਸ਼ ਖੰਨਾ ਉੱਪਰ ਹੋਏ ਹਮਲੇ ਦੇ ਮੁਲਜ਼ਮਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਵੀਰਵਾਰ ਨੂੰ ਸੂਬੇ ਭਰ ਵਿੱਚ ਵਕੀਲ ਹੜਤਾਲ ਤੇ ਰਹੇ। ਖੰਨਾ ਵਿਖੇ SDM ਦਫ਼ਤਰ ਬਾਹਰ ਵਕੀਲਾਂ ਨੇ ਧਰਨਾ ਲਗਾਇਆ। ਖੰਨਾ ਵਿਖੇ ਧਰਨੇ ਵਿੱਚ ਪੰਜਾਬ ਦੀਆਂ 22 ਬਾਰ ਐਸੋਸੀਏਸ਼ਨ ਦੇ ਨੁਮਾਇੰਦੇ ਸ਼ਾਮਲ ਹੋਏ। ਧਰਨੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਲੁਧਿਆਣਾ ਬਾਰ ਐਸੋਸੀਏਸ਼ਨ ਪ੍ਰਧਾਨ ਐਡਵੋਕੇਟ ਅਸ਼ੋਕ ਮਿੱਤਲ ਨੇ ਆਖਿਆ ਕਿ ਮਸਲਾ ਬਹੁਤ ਗੰਭੀਰ ਹੈ, ਜਦੋਂ ਤੱਕ ਸਾਰੇ ਮੁਲਜ਼ਮ ਫੜੇ ਨਹੀਂ ਜਾਂਦੇ ਉਦੋਂ ਤੱਕ ਲੜਾਈ ਜਾਰੀ ਰੱਖੇਗੀ, ਚਾਹੇ ਉਹਨਾਂ ਨੂੰ ਪ੍ਰਧਾਨ ਮੰਤਰੀ ਪੱਧਰ ਤੱਕ ਜਾਣਾ ਪਵੇ। ਉਹਨਾਂ ਦੱਸਿਆ ਕਿ ਵਕੀਲਾਂ ਦੀ ਸੂਬਾ ਪੱਧਰੀ ਹੜਤਾਲ ਮਗਰੋਂ ਪੁਲਿਸ ਨੇ 2 ਮੁਲਾਜ਼ਮਾਂ ਚਿਰਾਗ ਸ਼ਰਮਾ ਵਾਸੀ ਜਗਤ ਕਲੋਨੀ ਖੰਨਾ ਤੇ ਰਾਜੂ ਸ਼ੁਕਲਾ ਵਾਸੀ GTB ਨਗਰ ਖੰਨਾ ਨੂੰ ਗ੍ਰਿਫਤਾਰ ਕਰ ਲਿਆ। ਬਾਕੀ ਦੋਸ਼ੀ ਵੀ ਜਲਦ ਫੜੇ ਜਾਣਗੇ। ਬਾਰ ਐਸੋਸੀਏਸ਼ਨ ਖੰਨਾ ਪ੍ਰਧਾਨ ਐਡਵੋਕੇਟ ਬਲਜਿੰਦਰ ਸਿੰਘ ਨੇ ਆਖਿਆ ਕਿ ਸੂਬੇ ਭਰ ਵਿੱਚ ਵਕੀਲਾਂ ਦੀ ਏਕਤਾ ਨੇ ਧੱਕੇਸ਼ਾਹੀ ਨੂੰ ਮੂੰਹ ਤੋੜ ਜਵਾਬ ਦਿੱਤਾ। ਪੁਲਿਸ ਜਦੋਂ ਤੱਕ ਸਾਰੇ ਮੁਲਾਜ਼ਮ ਗ੍ਰਿਫਤਾਰ ਨਹੀਂ ਕਰਦੀ ਲੜਾਈ ਜਾਰੀ ਰੱਖੇਗੀ। ਸਭ ਤੋਂ ਵੱਡੀ ਜਿਹੜੀ ਇੱਥੇ ਹੁਣ SDM ਖੰਨਾ ਨੇ ਲੋਇਰ ਦੀ ਬੇਇੱਜ਼ਤੀ ਕੀਤੀ ਹੈ, ਖੰਨੇ ਵਕੀਲਾਂ ਦੀ ਬੇਇੱਜ਼ਤੀ ਕੀਤੀ ਹੈ, ਅਸੀਂ ਉਹ ਵੀ ਕਿਸੇ ਤਰੀਕੇ ਨਾਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਡਾ ਜਿਹੜਾ ਪ੍ਰੋਟੈਸਟ ਹੈ ਪੀਸਫੁੱਲ ਪ੍ਰੋਟੈਸਟ ਹੈ, ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਰਹੇ, ਕੋਈ ਸਲੋਗਨ ਨਹੀਂ ਬੋਲ ਰਹੇ। SDM ਕੌਣ ਹੁੰਦਾ ਵਕੀਲਾਂ ਨੂੰ ਰੋਕਣ ਵਾਲਾ? ਅਸੀਂ ਆਪਣੀ ਕਚਹਿਰੀ 'ਚ ਪ੍ਰੋਟੈਸਟ ਕਰ ਰਹੇ ਹਾਂ, ਉਹਨਾਂ ਨੇ ਲਾਈਟ ਕੱਟਤੀ, ਹੁਣੇ SSP ਗੁਰਸ਼ਰਨ ਸਿੰਘ ਨੂੰ ਕਹਿ ਕੇ ਲਾਈਟ ਆਈ ਹੈ। ਇਹਦਾ ਮਤਲਬ ਵਕੀਲ ਕੌਮ ਬਿਲਕੁਲ ਹੀ ਥੱਲੇ ਗਿਰ ਗਈ। ਮੈਂ ਬਤੌਰ ਚੇਅਰਪਰਸਨ ਪੰਜਾਬ ਇਲੈਕਟਡ ਬਾਏ ਦੀ ਆਲ ਪ੍ਰੈਜੀਡੈਂਟਸ ਔਫ ਪੰਜਾਬ ਐਂਡ ਪੰਜਾਬ ਸੈਕਟਰੀ ਐਂਡ ਪ੍ਰੈਜੀਡੈਂਟਸ, ਇਹ ਵਾਅਦਾ ਕਰਦਾ ਕਿ ਇੱਦਾਂ ਦੇ ਕੰਮ SDM ਹੋਵੇ, ਪੁਲਿਸ
ਹੁੰਦੇ ਨੇ। ਜੇਕਰ ਇੱਦਾਂ ਦੇ ਅਟੈਕਸ ਵਕੀਲ ਨੂੰ ਇੱਕ ਇਨਸਾਫ ਨਹੀਂ ਮਿਲਦਾ, 323 ਲਾ ਦਿੰਦੇ ਆ, ਸਿੰਪਲ ਇੰਜਰੀ ਉਹਦੇ ਟਾਂਕੇ ਲੱਗੇ ਆ ਸਿਰ 'ਚ, ਫ੍ਰੈਕਚਰ ਆਇਆ, ਟਾਂਕੇ 3 ਜਗ੍ਹਾ 'ਤੇ ਹੋਰ ਲੱਗੇ ਆ, ਤਾਂ ਮੇਰੇ ਕੋਲ ਫੋਟੋਆਂ, ਜੇ ਤੁਸੀਂ ਕਹੋ ਮੈਂ ਫੋਟੋਆਂ ਦਿਖਾ ਦਿੰਦਾ। ਦੇਖੋ ਇਹ ਗਰੀਵੀਅਸ ਇੰਜਰੀਜ ਹੈ, ਡੇਂਜਰਸ ਟੂ ਲਾਈਫ ਹੈ, ਬੰਦਾ ਮਰ ਵੀ ਸਕਦਾ ਸੀ। ਉਹ ਸਾਡੀ ਖੁਸ਼ਕਿਸਮਤੀ ਹੈ ਕਿ ਸਾਡਾ ਭਰਾ ਜਿਉਂਦਾ ਰਹਿ ਗਿਆ, ਪਰ ਜੇਕਰ ਇੱਦਾਂ ਹੀ ਚੱਲਦਾ ਰਿਹਾ ਸਾਨੂੰ ਹੋ ਸਕਦਾ ਹਿੰਦੁਸਤਾਨ ਲੈਵਲ 'ਤੇ ਮੁੱਦਾ ਉਠਾਉਣਾ ਪਵੇ, ਚਾਹੇ PM ਕੋਲ ਜਾਣਾ ਪਵੇ, ਪਰ ਅਸੀਂ ਚੁੱਪ ਨਹੀਂ ਬੈਠਣ ਵਾਲੇ। ਜੋ ਮਰਜ਼ੀ ਹੋ ਜਾਵੇ, ਚਾਹੇ ਉਹ ਵਿਕਾਸ ਮਹਿਤਾ, ਚਾਹੇ ਉਹ ਸ਼ਹਿਰੀ ਹੈ, ਚਾਹੇ ਕੋਈ ਮਰਜ਼ੀ ਹੈ, ਚਾਹੇ ਉਹ ਕਿਹਦਾ ਮਰਜ਼ੀ ਬੰਦਾ, ਅਸੀਂ ਉਹਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਜ਼ਾ ਦਵਾਉਣੀ ਚਾਹੁੰਦੇ ਹਾਂ। ਕੋਈ ਫੇਵਰ ਨਹੀਂ ਲੈਣਾ ਚਾਹੁੰਦੇ, ਨਾ ਹੀ ਅਸੀਂ ਫੇਵਰ ਮੰਗੀ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਜੇ 307 ਹੈ, ਅਟੈਂਪਟ ਟੂ ਮਰਡਰ ਹੈ, ਤਾਂ ਉਹਨਾਂ ਨੂੰ ਨੋਨ ਅਵੇਲੇਬਲ ਅਫੈਂਸ ਹੈ। 10 ਦਿਨ ਹੋ ਗਏ ਹੈ, ਪੁਲਿਸ ਸੁੱਤੀ ਪਈ ਆ, ਮੈਨੂੰ ਪੁੱਛਦੀ ਹੈ ਮੁਲਜ਼ਮ ਕਿੱਥੇ ਹੈ, ਦੱਸੋ ਵਕੀਲ ਫੜ ਕੇ ਲਿਆਉਣਗੇ ਮੁਲਜ਼ਮ ਜਾਂ ਇੰਜਰਡ ਲਿਆਊਗਾ। ਇਹ ਪੰਜਾਬ ਪੁਲਿਸ ਦਾ ਕਾਰਨਾਮੇ ਹੈ। ਇਹ ਮੇਰਾ ਮੈਸੇਜ DGP ਪੰਜਾਬ ਕੋਲ ਪਹੁੰਚਣਾ ਚਾਹੀਦਾ, CM ਸਾਹਿਬ ਕੋਲ ਪਹੁੰਚਣਾ ਚਾਹੀਦਾ ਕਿ ਵੀ ਇਹ ਅਸੀਂ ਸਾਡਾ ਕੰਮ ਨਹੀਂ ਹੈ, ਸਾਡਾ ਕੰਮ ਹੈ ਕਚਹਿਰੀ 'ਚ ਮੁਕੱਦਮੇ ਲੜਨਾ, ਪੁਲਿਸ ਦਾ ਕੰਮ ਹੈ ਮੁਲਜ਼ਮਾਂ ਨੂੰ ਫੜ ਕੇ ਲਿਆ।